ਹੈਲੋ ਮੇਰੇ ਵੱਲੋਂ ਪਿਆਰ ਭਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਚਿੱਲੀ ਪਨੀਰ। ਜੇ ਲਈ ਆਪਾਂ ਭਾਈਆ ਪਨੀਰ ਲਿਆਇਆ। ਹੁਣ ਆਪਾਂ ਇਹ 'ਚ 2 ਟੇਬਲ ਸਪੂਨ ਪਾਵਾਂਗੇ ਕੌਰਨਫਲੋਰ। ਹੁਣ ਆਪਾਂ ਨੂੰ ਮਿਕਸ ਕਰ ਲਾਂਗੇ। ਇਹ 'ਚ ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਐਡ ਕਰਾਂਗੇ। ज़्यादा नहीं करना, थोड़ा थोड़ा करना है। ਆਪਾਂ ਪਨੀਰ ਨੂੰ ਪਹਿਲਾਂ ਹਲਕਾ ਜਿਹਾ ਫਰਾਈ ਕਰਨਾ, ਕਿਉਂਕਿ ਫਰਾਈ ਕਰਨ ਨਾਲ ਚਿੱਲੀ ਪਨੀਰ ਬਹੁਤ ਵਧੀਆ ਬਣਦਾ ਵਾ। ਮੀਡੀਅਮ ਫਲੇਮ 'ਤੇ ਕਰਾਂਗੇ। ਹੁਣ ਸਾਡਾ ਆਇਲ ਗਰਮ ਹੋ ਗਿਆ ਵਾ। ਹੁਣ ਆਪਾਂ ਪਨੀਰ ਪਾਵਾਂਗੇ ਇਹਦੇ 'ਚ। ਹਲਕਾ ਜਿਹਾ ਬਰਾਊਨ ਕਰਨਾ ਹੈ, ज़्यादा नहीं। ਵੇਖੋ ਹਲਕਾ ਜਿਹਾ ਬਰਾਊਨ ਹੋ ਗਿਆ। ਆਪਾਂ ਨੂੰ ਬਾਹਰ ਕੱਢ ਲਾਂਗੇ। ਹੁਣ ਬਚੇ ਹੋਏ ਆਇਲ ਵਿੱਚ ਆਪਾਂ ਥੋੜੇ ਜਿਹੇ ਕਾਜੂ ਪਾਵਾਂਗੇ। ਹੁਣ ਇਹ 'ਚ ਆਪਾਂ ਲਸਣ ਪਾਵਾਂਗੇ। ਆਪਾਂ ਥੋੜ੍ਹਾ ਜਿਹਾ ਪਕਾਉਣਾ, ज़्यादा नहीं ਪਕਾਉਣਾ ਹੈਗਾ। ਨਾਲ ਹੀ ਨਾਲ ਆਪਾਂ ਹੁਣ ਅਦਰਕ ਐਡ ਕਰਾਂਗੇ। ਹੁਣ ਆਪਾਂ ਪਿਆਜ਼ ਪਾਵਾਂਗੇ। 1 ਤੋਂ 2 ਸੈਕਿੰਡ ਤੱਕ ਹਿਲਾਵਾਂਗੇ, ज़्यादा नहीं ਹਿਲਾਉਣਾ ਹੈਗਾ। ਸਾਰੀਆਂ ਚੀਜ਼ਾਂ ਆਪਾਂ ਇੱਦਾਂ ਹੀ ਪਾਵਾਂਗੇ, ਮਤਲਬ ਕਿ ज़्यादा नहीं ਭੁੰਨਣਾ ਹੈਗਾ। ਸਾਰੀਆਂ ਚੀਜ਼ਾਂ ਨੂੰ ਥੋੜ੍ਹਾ ਥੋੜ੍ਹਾ ਕਰਕੇ ਭੁੰਨਣਾ ਵਾ। ਆਪਾਂ ਗ੍ਰੀਨ ਸ਼ਿਮਲਾ ਮਿਰਚ ਪਾਵਾਂਗੇ। ਨਾਲ ਹੀ ਨਾਲ ਆਪਾਂ ਰੈੱਡ ਸ਼ਿਮਲਾ ਮਿਰਚ ਪਾ ਲਾਂਗੇ। ਨਾਲ ਹੀ ਆਪਾਂ ਗ੍ਰੀਨ ਚਿੱਲੀ ਪਾ ਲਾਂਗੇ। ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। 1 ਤੋਂ 2 ਮਿੰਟ ਤੱਕ ਹਿਲਾਵਾਂਗੇ। ਨਾਲ ਆਪਾਂ ਪਾਵਾਂਗੇ ਵਾਈਟ ਓਨੀਅਨਸ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਵਿਨੇਗਰ। ਇਹ 'ਚ ਆਪਾਂ ਪਾਵਾਂਗੇ ਹੁਣ ਸੋਇਆ ਸੌਸ। ਨਾਲ ਆਪਾਂ ਪਾਵਾਂਗੇ ਟਮਾਟੋ ਕੇਚਪ, ਰੈੱਡ ਚਿੱਲੀ ਸੌਸ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ½ ਟੇਬਲ ਸਪੂਨ ਪਾਵਾਂਗੇ ਆਪਾਂ ਬਲੈਕ ਪੈਪਰਸ। ½ ਟੇਬਲ ਸਪੂਨ ਪਾਵਾਂਗੇ ਆਪਾਂ ਚਾਟ ਮਸਾਲਾ। ½ ਟੇਬਲ ਸਪੂਨ ਰੈੱਡ ਚਿੱਲੀ ਪਾਊਡਰ। ½ ਟੇਬਲ ਸਪੂਨ ਪਾਵਾਂਗੇ ਰੈੱਡ ਚਿੱਲੀ। ½ ਟੇਬਲ ਸਪੂਨ ਪਾਵਾਂਗੇ ਆਪਾਂ ਕਿਚਨ ਕਿੰਗ ਮਸਾਲਾ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ½ ਟੇਬਲ ਸਪੂਨ ਪਾਵਾਂਗੇ ਆਪਾਂ ਨਮਕ। ਲਾਸਟ ਵਿੱਚ ਪਾਵਾਂਗੇ ਆਪਾਂ ਸਵੀਟ ਸੌਸ। ਹੁਣ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਆਪਾਂ 1 ਤੋਂ 2 ਮਿੰਟ ਤੱਕ ਪਕਾਵਾਂਗੇ। ਹੁਣ ਜਦ ਆਪਾਂ ਇਹਦੀ ਗ੍ਰੇਵੀ ਤਿਆਰ ਕਰ ਲੈਣੀ ਆ। 1 ਟੇਬਲ ਸਪੂਨ ਆਪਾਂ ਲਿਆ ਕੌਰਨਫਲੋਰ। 2 ਟੇਬਲ ਸਪੂਨ ਆਪਾਂ ਪਾਇਆ ਪਾਣੀ। ਇਹ ਪਾਉਣ ਨਾਲ ਗ੍ਰੇਵੀ ਬਹੁਤ ਵਧੀਆ ਬਣਦੀ ਹੈ। ਇਸ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਨਾਲ ਹੀ ਹਿਲਾਉਂਦੇ ਜਾਵਾਂਗੇ। ਇਹਦੇ ਨਾਲ ਗ੍ਰੇਵੀ ਬਹੁਤ ਵਧੀਆ ਬਣਦੀ ਹੈ। ਸਾਡੀ ਕਿੰਨੀ ਸੋਹਣੀ ਗ੍ਰੇਵੀ ਬਣ ਗਈ ਹੈ ਇਹਦੇ ਨਾਲ। ਹੁਣ ਇਹ 'ਚ ਆਪਾਂ ਪਨੀਰ ਐਡ ਕਰਾਂਗੇ। ਹੁਣ ਚਿੱਲੀ ਪਨੀਰ ਬਣ ਕੇ ਸਾਡਾ ਰੈਡੀ ਹੋ ਗਿਆ ਆ। ਉੱਪਰ ਹੁਣ ਆਪਾਂ ਗ੍ਰੀਨ ਧਨੀਆ ਪਾ ਦਾਂਗੇ।
थोड़ी जी कसूरी मेथी। पनीर साड़ा बन के रेडी हो गया आ। वेखो आपां प्लेट च कढ़ लिया, आपां गार्लिश करांगे। थोड़ा जिहा धनिया, थोड़े जे ग्रीन स्प्रिंग ऑनियन। देखो चिली पनीर साड़ा बन के रेडी। जे तुहानूं साडी वीडियो पसंद है प्लीज़ लाइक करो, शेयर करो, कमेंट करो, नाल साडे चैनल सबसक्राइब करो, बैल आइकन बटन दबाओ तां कि तुहानूं साडी नोटिफिकेशन मिलदी रहे। थैंक यू। मिलदे अगली वीडियो च।